ਹੁਣ ਆਖਰੀ ਉਮੀਦ ਸਾਡੀ ਆਈ ਰਹਿ ਗਈ ਜੇ ਟਰੈਕਟਰ ਇਥੋਂ ਚੱਕ ਲਏ ਸੀ ਆਪਾਂ ਟਰਾਲਾ ਉੱਥੇ ਦਾ ਉੱਥੇ ਹੀ ਖੜਾ ਹੈਗਾ ਠੀਕ ਹੈ ਜਿੱਥੇ ਕੱਲ ਰੁਕਿਆ ਹੈਗਾ ਇਥੋਂ ਇੱਕ ਵਾਰੀ ਖਿੱਚ ਕੇ ਕਢਾਉਂਦੇ ਆ ਉਦੋਂ ਬਾਅਦ ਫਿਰ ਵੇਹਨੇ ਪ੍ਰੀਤ ਜਿੱਥੋਂ ਤੱਕ ਆਪ ਲੈ ਕੇ ਜਾਊਗਾ ਲਓ ਵੀ ਵੀਡੀਓ ਸ਼ੂਟ ਦਾ ਕੰਮ ਚੱਲਣ ਦਿਆ ਪਰ ਨਾ ਇੱਕ ਵੱਡੀ ਸਮੱਸਿਆ ਆਇਆ ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਲਓ ਜੀ ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ ਤੇ ਵਲੌਗ ਦੀ ਸ਼ੁਰੂਆਤ ਅੱਜ ਦੀ ਆਉਂਦੀ ਆ ਸਿੱਧਾ ਸ਼ੂਟਿੰਗ ਤੋਂ ਠੀਕ ਹੈ सवेर का टाइम है तो कल वाली वीडियो मैं अपलोड कर चुके हैं रात ही एडिट करती सी ब्लॉग मैं सवेरे उठ के एडिट किया अपलोड तो हो गया पर हजे अद्धा घंटा रुक के पब्लिक होगा ठीक है तो उन्ना चेर आप काम स्टार्ट करते हैं अजय सैकेंड पार्ट का शूट कर लेने वैसे तो धुप आ गई इतने पर कोई चक्कर नहीं है जिनी ज्यादा धुप है क्वालिटी उन्नी वधिया ही आऊगी तो बस सोचते हूँ ट्रैक्टर इतों चक ले सी आपां ट्राला उत्थे दा उत्थे ही खड़ा है ठीक है जिथे कल रुकिया है तो बस हूँ उतों ही कंटिन्यू करना अगे ट्रैक्टर जोड़ता उत्थे ही जिते पहला खड़ा सी उत्थे ही खिलारता ट्रैक्टर अगे अपना दूजा ट्रैक्टर है तो बस इतों हूँ पट के खड़ते हैं ट्राला हजे भी थां गिला थोड़ा आ बाकी चलो वीडियो ही पता लगू तुहानू की बनता तो आप चलते अंदर अपना कैमरा कुमरा लैके आने तो वैसे तो हवा वगन दी है थोड़ी जी तो बाकी चलो बहने पहला ही छेती छेती वीडियो शूट कर लिए आप ठीक है उस तो बाद फिर अज इन्हें काम करते हैं मशीन से ठीक है जिनी छेती हो सके इन फिनिश करते हैं क्योंकि मशीन की अगर जरूरत है अपन बहुत ज्यादा डिफरेंशियल बनाने भी ठीक है इस करके पहला इन कंप्लीट करते हैं उस तो बाद फिर डिफरेंशियल के काम करा प्लस वो जी ड्रिल आते तो फिर आप डिटेल से गल करते हैं प्राइस वगैरह की है उनका तो फिलहाल हूँ एक बार मैं कैमरा चक ला खलारा पाया हुआ अंदर इतने पूरा ठीक है सानू ऐसी रात भी कितने मीन आ जाए समान सारा फिर असं अंदर ही शिफ्ट कर लिया है तैयारी है ओके चलो भी तैयारी है अपनी भी तैयारी है कैमरा भी ओके तो करते हैं शूट हूँ पहला तो सोचा भी इन टोचन दोबारे कितों पाइए ट्रैक्टर इतों किमें कड़ना है क्योंकि जो इतों ही सीधा खिंच लिया तो ट्राली इतने आके डिग पूगी फिर ना अगे जोगी ना पिछे जोगी लो भी वीडियो शूट का काम चलन दिया पर ना एक वड्डी समस्या है भी आप इस एंगल तो शूट करना तो तुम वेखो इधरली हैड नेरा हो गया क्योंकि सूरज उधरली हैड है ठीक है परले पासे शूट करते हैं फिर बहुत वधिया क्वालिटी आती है पर उधरों फिर एंगल नहीं है विखाने वाला इधरली साइड ज्यादा एंगल विखाना क्योंकि इतों ट्राला चकना ठीक है उत्थे टायर बैठा पिया ट्राले का तो इधरों शूट करना तो वैसे तो कैमरे की मैं सैटिंग थोड़ी इदा की की हुई है कि सारा कुछ वधिया विखन दिया है पर उधरले पास जी क्वालिटी होंगी है ना वो बाली सिर है पर उन्होंने कुछ कर नहीं सकते फिलहाल हम प्लैन यह भी आ ट्रैक्टर इतों कढ के तो ट्राली के पिछे पा के ट्राली चक्कन का ट्राई करते हैं लिफ्ट नाल क्योंकि उंज तो इतों खिंचया नहीं जाते ट्रैक्टर तो दोवां का जोर लवा के वेख लिया ट्राली उत्थे थले बह गई है तो कुछ ना प्रीत के टायर विचों स्लिप कर देने रिम नहीं परला होगा चल तू कनैक्ट करके वेख ला बैटरी हैगी हाँ है ठीक है जी लो भी हूँ आखिरी उम्मीद साड़ी आई रह गई जी ठीक है क्योंकि ना ट्रैक वाला ट्रैक्टर जरा उन्हें तो वजन नहीं पाया इन्ना ज्यादा कुछ ना जिमें गर्मी है तो ट्रैक उन्हें थोड़े जे ढिले हो गए उन्हों का भी हजे हल किया नहीं गा पूरा तो वो ट्रैक स्लिप कटी जाते हैं ट्रैक्टर जोर नहीं लाता पूरा 4x4 कड़ तो ही देना ही पर ना वीडियो बहुत ज्यादा लंबी हो जानी ही भी ट्रैक्टर कदम इधर पाना कदम उधर पाना कदम रिवर्स खिंचना ट्राली इन्नी लंबी वीडियो करना फायदा नहीं क्योंकि हजे इतों ट्रैक्टर लंघ के जाना उतों तक फिर साड़ा प्लैन ही भी ट्रैक्टर कढ़ के वो एक झोटा जो लास्ट उम्मीद है साड़ी उन्होंने पाने तो इतों एक बार खिंच के कढ़ाने उदो बाद फिर वेने प्रीत जितों तक आप लैके जाऊगा अगे फिर वेखा या तो 4x4 का टोचन पा देंगे या फिर उन्होंने पा के टोचन तो रात को कढ़ देंगे आप ठीक है यानी कि वीडियो आप थी एंड करनी ट्राली जिन्ना चर उत्थे नहीं पहुँचती A few moments later. ते लो भी फाइनली शूट कंप्लीट होया बहुत तसलियां कराइया इस वारी ने कुछ तो धोपने बड़ा धोखा दिता है इन्नी इन्नी कोई परछाई सी उत्थे ट्रैक्टर फसिया ही क्वालिटी ठीक ठाक जी आई है हुण एडिट करन लग्या वेखांगा जे माड़ी मोटी इंप्रूव होई मेरे तो करांगे नहीं तो फिर जिवें दी हैगी अपलोड कर देंगे तो तीन ट्रैक्टर इस वारी शूट किए आप ठीक है एक तो आ ये तो चलो एमरजेंसी लिया पाया क्योंकि वह खिंचन नहीं सीधे उन्हें ट्रैक ढिले हो गए ने तो टाइम कट के उन्हें ट्रैक भी कसने पैने थोड़े जे तो कसद अगे उन्हें शूट करा वीडियो होर तो प्रीत अपना है ही सगा ठीक है पूरा इतों घुमा के ट्रैक्टर वो उत्थे लैके गए आप ठीक है जितों स्टार्ट किया उत्थे खत्म किया इतने बहुत सिरा होया आ ट्रैक्टर ना पिछों तक लवाया ही ट्राली नूं बाकी चलो वीडियो तुहानूं मिल जूगी बहुत जल्दी वेखा मैं 3-4 दिन तक अपलोड कर दाँगा तो फिलहाल हूँ मैं चकदा समान सारा तो जड़ा जड़ा भी समान लिया अंदरों लैके चलते हैं वापस अंदर ठीक है तो अपने नवा जो टूल है उन्हें भी हूँ मैं काम स्टार्ट कर दवा
ਸਾਰੋਂ ਪਹਿਲਾਂ ਕੈਮਰਾ ਰੱਖ ਦਈਏ ਅੰਦਰ ਅੰਦਰ ਦੇ ਵੀ ਹਾਲਾਤ ਵੇਖ ਲਓ ਤੁਸੀਂ ਸਮਾਨ ਸਮੂਨ ਉਹ ਵੀ ਰੱਖਿਆ ਹੋਇਆ ਸਾਰਾ ਚਲੋ ਕਰਦੇ ਹਾਂ ਸੈੱਟ ਛੇਤੀ ਛੇਤੀ ਮੈਂ ਸਮਾਨ ਸਾਰਾ ਅੰਦਰ ਰੱਖਦਾ ਉਹਦੇ ਬਾਅਦ ਰੋਟੀ ਰੋਟੀ ਖਾ ਕੇ ਨਾ ਫ੍ਰੀ ਹੋ ਕੇ ਫਿਰ ਕਰਦੇ ਹਾਂ ਅਤੇ ਕਾਫੀ ਟਾਈਮ ਬਾਅਦ ਸ਼ੂਟ ਕਰਨ ਲੱਗਾ ਮੈਂ ਅਤੇ ਟਰੈਕਟਰ ਲੈ ਆਇਆ ਸੀ ਅੰਦਰ ਮੈਂ ਸਾਰੇ ਅਤੇ ਆਪਣੇ ਪ੍ਰੀਤ ਦੇ ਜਿਹੜੇ ਟਾਇਰ ਰਿਮਾਂ ਦੇ ਵਿੱਚ ਸਲਿੱਪ ਕਰਦੇ ਸੀ ਉਹ ਫਾਈਵ ਕਿੱਕ ਲਾ ਤੀ ਮੈਂ ਅਤੇ ਆਹ ਟਰੈਕਟਰ ਇੱਕ ਵਾਰੀ ਥੱਲੇ ਰੱਖਿਆ ਹੋਇਆ ਸ਼ਾਮ ਜੀ ਨੂੰ ਕੰਪਿਊਟਰ ਚਲਾਉਂਦੇ ਹਾਂ ਅਤੇ ਇਹਦੇ ਵਾਸਤੇ ਨਾ ਇੱਕ ਜਗਾੜ ਪ੍ਰਿੰਟ ਕਰਨਾ ਪਊਗਾ ਆਪਾਂ ਨੂੰ ਜਿਹਦੇ ਨਾਲ ਇਹਦੇ ਟਰੈਕ ਟਾਈਟ ਹੋ ਜਾਣਗੇ ਉਹ ਤੁਹਾਨੂੰ ਮੈਂ ਸ਼ਾਮ ਨੂੰ ਹੀ ਦੱਸੂ ਡਿਟੇਲ 'ਚ ਠੀਕ ਹੈ ਅਤੇ ਦੂਜਾ ਇੱਥੇ ਮੈਂ ਮਸ਼ੀਨ 'ਤੇ ਕੰਮ ਕਰਨ ਦਿਆ ਸੀ ਆਪਣੀ ਆਹ ਵੇਖੋ ਹਜੇ ਬਣੀ ਤਾਂ ਨਹੀਂ ਗੀ ਬਾਕੀ ਜਦੋਂ ਵੀ ਬਣ ਜੂਗੀ ਤੁਹਾਨੂੰ ਪ੍ਰੋਪਰ ਵਰਕਿੰਗ ਵਿਖਾ ਦਾਂ ਕੰਮ ਕਿਵੇਂ ਕਰਦੀ ਹੈ ਤਾਂ ਜਗਾੜ ਹੀ ਹੈ ਠੀਕ ਹੈ ਐਗਜੈਕਟ ਨਹੀਂ ਮੈਂ ਕਹਿੰਦਾ ਵੀ ਜਿਵੇਂ ਨੋਰਮਲ ਹੁੰਦੀ ਹੈ ਮਸ਼ੀਨ ਆਪਣੀ ਠੀਕ ਹੈ ਉਵੇਂ ਹੀ ਵਰਕ ਕਰੂਗੀ ਪਰ ਆਪਾਂ ਨੂੰ ਨਹੀਂ ਜਾਂਦੀ ਆਪਾਂ ਜਗਾੜ ਜਗੂੜ ਲਾ ਕੇ ਇਹਨੂੰ ਚਲਾ ਹੀ ਲੈਣਾ ਠੀਕ ਹੈ ਅਤੇ ਇਹਦੇ 'ਤੇ ਕੰਮ ਕਰਨੇ ਇਹਦੇ ਵਾਸਤੇ ਸਮਾਨ ਥੋੜ੍ਹਾ ਜਿਹਾ ਹੋਰ ਚਾਹੀਦਾ ਹੁਣ ਅਤੇ ਉਹਦੇ ਲਈ ਵਿਆਹਾਂ ਵਾਂ ਜਾਣਾ ਪਊਗਾ ਫਿਰ ਅੱਜ ਨਹੀਂ ਜਾਂਦੇ ਆਪਾਂ ਕੱਲ੍ਹ ਮਾਰਾਂਗੇ ਗੇੜਾ ਉਸ ਤੋਂ ਇਲਾਵਾ ਜਿਹੜਾ ਇਹਦੇ 'ਤੇ ਕੰਮ ਹੋਣ ਵਾਲਾ ਆਪਾਂ ਉਹ ਕਰ ਲੈਂਦੇ ਹਾਂ ਫੀਟਿੰਗ ਫੂਟਿੰਗ ਲਗਭਗ ਸਾਰੀ ਮੈਂ ਕਰਤੀ ਹੈ ਅਤੇ ਹੁਣ ਆਪਾਂ ਗੇੜਾ ਮਾਰ ਕੇ ਆਉਂਦੇ ਹਾਂ ਪੈਲੀ 'ਚ ਠੀਕ ਹੈ ਪੈਲੀ 'ਚ ਜਾ ਕੇ ਆਉਂਦੇ ਹਾਂ ਉੱਥੇ ਨਾ ਖੰਭਾ ਚੱਕਣ ਦੇਣੇ ਜਿਹੜਾ ਕੱਲ੍ਹ ਖੰਭਾ ਡਿੱਗਿਆ ਸੀ ਨਾ ਉਹ ਖੰਭਾ ਚੱਕਣ ਦੇਣੇ ਤਾਂ ਫੋਨ ਆਇਆ ਅਤੇ ਆਪਾਂ ਚੱਲਦੇ ਹਾਂ ਉੱਥੇ ਹੋ ਕੇ ਆਉਂਦੇ ਹਾਂ ਇਹ ਕੰਮ ਫਿਰ ਆ ਕੇ ਆਪਾਂ ਕਰਦੇ ਹਾਂ ਇਹ ਤਾਂ ਨਹੀਂ ਹੋਣਾ ਹੁਣ ਇਹਨੂੰ ਇੱਕ ਪਾਸੇ ਕਰਦੇ ਹਾਂ ਅਤੇ ਆ ਕੇ ਆਪਾਂ ਇੱਕ ਤਾਂ ਡਰਿਲ 'ਤੇ ਗੱਲ ਕਰਦੇ ਹਾਂ ਡਿਟੇਲ 'ਚ ਦੂਜਾ ਮੈਂ ਟਰਾਈ ਕਰਦਾ ਕੰਪਿਊਟਰ ਚਲਾਉਣੇ ਕਾਫੀ ਦਿਨ ਹੋ ਗਏ ਕੰਪਿਊਟਰ ਵੀ ਨਹੀਂ ਚਲਾਇਆ ਅਤੇ ਆਪਣੇ ਪ੍ਰਿੰਟਰ ਦਾ ਬੈੱਡ ਵੀ ਨਹੀਂ ਫਿੱਟ ਕੀਤਾ ਅਤੇ ਇਹ ਕੰਮ ਅੱਜ ਕਰਦੇ ਹਾਂ ਆਪਾਂ ਠੀਕ ਹੈ ਅਤੇ ਲਓ ਵੀ ਵੈਸੇ ਤਾਂ ਕਾਫੀ ਟਾਈਮ ਬਾਅਦ ਮੈਂ ਆਇਆ ਹੁਣ ਸੈਟਅਪ 'ਚ ਠੀਕ ਹੈ ਕੰਮ ਲੱਗੇ ਹੋਏ ਸੀਗੇ ਥੱਲੇ ਹੀ ਅਤੇ ਮੈਂ ਕਿਹਾ ਚੱਲ ਹੁਣ ਖਤਮ ਕਰਕੇ ਉਸ ਤੋਂ ਬਾਅਦ ਹੀ ਚੱਲਦੇ ਆਪਣੇ ਸੈਟਅਪ 'ਚ ਅਤੇ ਆਹ ਮਸ਼ੀਨ ਹੈ ਇਹਦੇ 'ਤੇ ਵੀ ਕੰਮ ਚੱਲਦਾ ਪਿਆ ਲਗਭਗ ਮੈਂ ਬਣਾ ਹੀ ਲਈ ਹੈ ਅਤੇ ਮੈਂ ਸੋਚਿਆ ਆਪਣੇ ਇਸ ਟਰੈਕਟਰ 'ਤੇ ਜਿਹੜੀ ਇੱਕ ਪ੍ਰੋਬਲਮ ਆਈ ਸੀਗੀ ਅੱਜ ਆਪਾਂ ਸ਼ੂਟ ਕੀਤੀ ਇਹਦੇ ਨਾਲ ਵੀਡੀਓ ਅਤੇ ਉਹਦੇ ਵਿੱਚ ਇੱਕ ਨਿੱਕੀ ਜਿਹੀ ਦਿੱਕਤ ਆਈ ਕਿ ਟਾਈਮ ਦੇ ਨਾਲ ਨਾ ਅੱਜ ਮੈਂ ਟਰੈਕ ਪਏ ਪਏ ਥੋੜ੍ਹੇ ਢਿੱਲੇ ਹੋ ਗਏ ਸੀਗੇ ਅਤੇ ਆਹ ਇਕੱਲਾ ਵੀਲ ਘੁੰਮੀ ਜਾਣ ਦਿਆ ਸੀਗਾ ਠੀਕ ਹੈ ਯਾਨੀ ਕਿ ਜ਼ੋਰ ਨਹੀਂ ਸੀ ਲਾਉਣ ਦਿਆ ਇਹਦੇ ਵਾਸਤੇ ਆਪਾਂ ਨੂੰ ਇੱਥੇ ਜਗਾੜ ਬਣਾਉਣਾ ਪਊਗਾ ਇੱਕ ਠੀਕ ਹੈ ਇਹਨਾਂ ਦੋਵਾਂ ਬੈਰਿੰਗਾਂ ਦੇ ਉੱਤੇ ਚੜਾਉਣ ਵਾਸਤੇ ਇੱਕ ਕੈਪ ਬਣਾਉਂਦੇ ਹਾਂ ਜਿਹੜਾ 1 mm ਜਾਂ 1.5 mm ਮੋਟਾ ਹੋਊਗਾ ਠੀਕ ਹੈ ਇਹਦੇ ਉੱਤੇ ਚੜ ਜੂਗਾ ਫਿਰ ਜਿਹੜਾ ਟਰੈਕ ਹੈ ਉਹ ਪੂਰਾ ਪੂਰਾ ਟਾਈਟ ਆ ਜੂ ਇਹਦੇ ਉੱਤੇ ਮੈਂ ਅੱਧਾ ਘੰਟਾ ਲੱਗੂ ਇੱਕ ਕੈਪ ਨੂੰ ਪ੍ਰਿੰਟ ਹੋਣ 'ਚ ਅਤੇ ਪ੍ਰਿੰਟਰ ਆਪਾਂ ਚਲਾ ਲੈਂਦੇ ਹਾਂ ਬੈੱਡ ਮੈਂ ਚੇਂਜ ਕਰਤਾ ਸੀ ਟੁੱਟਾ ਬੈੱਡ ਆ ਰਿਹਾ ਇਹਦਾ ਠੀਕ ਹੈ ਅਤੇ ਆਹ ਬਿਲਕੁਲ ਫਰੈਸ਼ ਨਿਊ ਨਵਾਂ ਬੈੱਡ ਫਿੱਟ ਹੋ ਚੁੱਕਿਆ ਅਤੇ ਆਪਣੀ ਫਾਈਲ ਇਹਦੇ ਵਿੱਚ ਹੈ ਉਹਨੂੰ ਕਰ ਲੈਂਦੇ ਆਪਾਂ ਸਿਲੈਕਟ ਵੇਖੋ ਇਸ ਤਰੀਕੇ ਦਾ ਪ੍ਰਿੰਟ ਹੋਣ ਦਿਆ ਜੇ ਕੈਪ ਪ੍ਰਿੰਟ ਹੋਣ ਤੋਂ ਬਾਅਦ ਵੇਖਦੇ ਫਿਟਿੰਗ ਕਿੱਦਾਂ ਦੀ ਹੈ ਅਤੇ ਦੂਜਾ ਸੱਚਾ ਡਰਿੱਲ ਇਹਦੇ ਬਾਰੇ ਵੀ ਆਪਾਂ ਗੱਲ ਕਰਨੀ ਸੀ ਡਿਟੇਲ 'ਚ ਅਤੇ ਇਹ ਡਰਿੱਲ ਮੈਂ ਫਲਿੱਪਕਾਰਟ ਤੋਂ ਬਾਏ ਕੀਤੀ ਹੈ ਠੀਕ ਹੈ ਅਤੇ ਇਹਦਾ ਪ੍ਰਾਈਜ਼ ਮੈਨੂੰ ਪਿਆ ਹੈ 1300 ਰੁਪਏ ਇਹ ਡਰਿੱਲ 1300 ਰੁਪਏ ਦੀ ਮੈਨੂੰ ਮਿਲੀ ਹੈ ਜਿਹੜੀ ਕਿ ਸਿੰਗਲ ਬੈਟਰੀ ਹੈ ਠੀਕ ਹੈ ਇਹਦੇ ਨਾਲ ਐਕਸਟਰਾ ਬੈਟਰੀ ਨਹੀਂ ਮਿਲਦੀ ਐਕਸਟਰਾ ਬੈਟਰੀ ਵਾਲੀ ਡਰਿੱਲ ਮੇਰੀ ਲੋਕਲ ਮਾਰਕੀਟ 'ਚ ਜਿੱਦਾਂ ਦੀ ਆਏ ਠੀਕ ਹੈ ਐਕਸਟਰਾ ਪਾਵਰ ਦੀ ਉਦੋਂ ਮੈਂ ਸ਼ਾਇਦ 1800 ਦੀ ਲਈ ਸੀ ਹੁਣ ਹੋ ਸਕਦਾ 1900-2000 ਦੀ ਹੋਊਗੀ ਅਤੇ ਔਫਲਾਈਨ ਮਾਰਕੀਟ 'ਚ ਵੀ ਮਿਲਦੀਆਂ ਨੇ ਠੀਕ ਹੈ ਪਰ ਮੈਂ ਔਫਲਾਈਨ 'ਚੋਂ ਕਾਹਤੋਂ ਨਹੀਂ ਲਈ ਉਹਦਾ ਰੀਜ਼ਨ ਇਹ ਸੀਗਾ ਕਿ ਇਹ ਡਬਲ ਬੈਟਰੀ 'ਚ ਮਿਲਦੀਆਂ ਨੇ ਠੀਕ ਹੈ ਸਿੰਗਲ ਬੈਟਰੀ 'ਚ ਘੱਟ ਪ੍ਰਾਈਜ਼ 'ਚ ਨਹੀਂ ਮਿਲਦੀਆਂ ਇਸ ਕਰਕੇ ਮੈਨੂੰ ਔਨਲਾਈਨ ਹੀ ਮੰਗਾਉਣੀ ਪਈ ਹੈ ਡਰਿੱਲ ਅਤੇ ਆਹ ਹੁਣ ਮੈਨੂੰ 1800 ਦੀ ਪਈ ਸੀ ਜਿਵੇਂ ਠੀਕ ਹੈ ਇਹਦੇ ਨਾਲ ਇੱਕ ਐਕਸਟਰਾ ਬੈਟਰੀ ਸੀ ਅਤੇ ਆਹ ਡਰਿੱਲ ਮੈਨੂੰ 1300 ਦੀ ਮਿਲੀ ਹੈ ਠੀਕ ਹੈ ਉਹ 1800 ਦੀ 1300 ਦੀ ਅਤੇ 500 ਰੁਪਏ ਦਾ ਫਰਕ ਸੀਗਾ ਠੀਕ ਹੈ ਯਾਨੀ 500 ਰੁਪਏ ਦੀ ਇੱਕ ਸਿੰਗਲ ਬੈਟਰੀ ਆ ਜਿਹੜੀ ਅਤੇ ਆਪਾਂ ਨੂੰ ਬੈਟਰੀ ਦੀ ਕੋਈ ਜ਼ਰੂਰਤ ਨਹੀਂ ਗੀ ਐਕਸਟਰਾ 'ਚ ਠੀਕ ਹੈ ਇੱਦਾਂ ਆਪਣੇ ਕੋਲ ਪਈ ਰਹਿਣੀ ਕਿਉਂਕਿ ਇਹਦੇ 'ਚੋਂ 3 ਹੀ ਸੈੱਲ ਨਿਕਲਦੇ ਨੇ ਅਤੇ ਉਹ ਸੈੱਲ ਉਂਝ ਹੀ 150-200 ਦੇ ਆਪਾਂ ਨੂੰ 3 ਸੈੱਲ ਮਿਲ ਜਾਂਦੇ ਆਰਾਮ ਨਾਲ ਠੀਕ ਹੈ ਇਸ ਕਰਕੇ ਮੈਂ ਔਨਲਾਈਨ 1300 ਰੁਪਏ ਦੀ ਆਹ ਮੰਗਾਈ ਹੈ ਠੀਕ ਹੈ ਇਹਦੇ ਵਿੱਚ ਜਿਹੜੇ ਸੈੱਲ ਨੇ ਆਹ ਜਿਹੜੀ ਬੈਟਰੀ ਹੈ ਇਹ ਸੈੱਲ ਕੱਢ ਕੇ ਆਪਾਂ ਇਸ ਬੈਟਰੀ 'ਚ ਪਾ ਦਾਂਗੇ ਕਿਉਂਕਿ ਨਾ ਇਹਨਾਂ ਦਾ ਬੈਟਰੀ ਬੈਕਅਪ ਘੱਟ ਗਿਆ ਕਾਫੀ ਟਾਈਮ ਹੋ ਗਿਆ ਇਹਨਾਂ ਨੂੰ ਚੱਲਦਿਆਂ ਨੂੰ ਅਤੇ ਇਹਦਾ ਗੇਅਰ ਬੋਕਸ ਜਿਹੜਾ ਉਹ ਆਪਾਂ ਕੱਢ ਲੈਣਾ ਠੀਕ ਹੈ ਕੰਟਰੋਲਰ ਰੱਖ ਲਾਂਗੇ ਇਹਨੂੰ ਫਿਊਚਰ ਕਈ ਵਾਰੀ ਕੋਈ ਖਰਾਬ ਹੋ ਜਾਏ ਇਹਨਾਂ 'ਚੋਂ ਅਤੇ ਆਪਾਂ ਲਾ ਸਕਦੇ ਹਾਂ ਠੀਕ ਹੈ ਅਤੇ ਇਹਨੂੰ ਐਵੇਂ ਸਾਂਭ ਕੇ ਰੱਖ ਲਾਂਗੇ ਇਹਦਾ ਪੂਰਾ ਦਾ ਪੂਰਾ ਗੇਅਰ ਬੋਕਸ ਕੱਢ ਲੈਣਾ ਚੈੱਕ ਲਾ ਦੇਣਾ ਆਪਾਂ ਠੀਕ ਹੈ
ਤੇ ਇਹਦਾ ਗੇਅਰ ਬਾਕਸ ਆਪਾਂ ਯੂਜ਼ ਕਰਨਾ ਆਪਣੇ V8 ਇੰਜਨ ਵਾਲੇ ਟਰੈਕਟਰ 'ਚ, ਇਸ ਕਰਕੇ ਮੈਂ ਇਹ ਮੰਗਵਾਇਆ। ਠੀਕ ਹੈ, ਇਕੱਲਾ ਸਪੇਅਰ ਪਾਰਟ ਮਿਲਦਾ ਨਹੀਂ ਹੈ ਇਹਦਾ। ਠੀਕ ਹੈ ਵੀ ਮੋਟਰ ਅਤੇ ਗੇਅਰ ਬਾਕਸ ਇਕੱਲਾ ਜੇ ਆਪਾਂ ਔਨਲਾਈਨ ਮੰਗਾਈਏ ਜਾਂ ਔਫਲਾਈਨ ਲਈਏ ਤਾਂ ਨਹੀਂ ਮਿਲਦਾ, ਜੇ ਮਿਲਦਾ ਵੀ ਇਹ ਤਾਂ ਬਹੁਤ ਮਹਿੰਗਾ ਮਿਲਦਾ। ਠੀਕ ਹੈ, ਮੈਂ ਔਫਲਾਈਨ ਮਾਰਕੀਟ 'ਚੋਂ ਪਤਾ ਕੀਤਾ ਸੀ ਇਹਦਾ ਗੇਅਰ ਬਾਕਸ 12-1300 ਰੁਪਏ ਦਾ ਮਿਲੂਗਾ ਮੋਟਰ ਪਾ ਕੇ। ਠੀਕ ਹੈ, ਮੋਟਰ ਅਤੇ ਗੇਅਰ ਬਾਕਸ ਵੀ 12-1300 ਦਾ ਮਿਲੂਗਾ। ਮੈਂ ਕਿਹਾ ਫਿਰ 12-1300 ਦੀ ਤਾਂ ਮੈਨੂੰ ਡਰਿੱਲ ਹੀ ਮਿਲਦੀ ਹੈ। ਠੀਕ ਹੈ, ਉਹਦੇ ਨਾਲ ਬੈਟਰੀ ਵੀ ਮਿਲਦੀ ਪਈ ਹੈ, ਬੋਡੀ ਹੈ, ਚੱਕ ਹੈ, ਠੀਕ ਹੈ, ਕੰਟਰੋਲਰ ਹੈ, ਅਤੇ ਮੈਂ ਉਹੀ ਮੰਗਾ ਲਾਂਗਾ। ਫਿਰ ਇਕੱਲਾ ਗੇਅਰ ਬਾਕਸ ਅਤੇ ਮੋਟਰ ਕਾਹਤੋਂ ਔਡਰ ਕਰਾਂ, ਇਸ ਕਰਕੇ ਫਿਰ ਮੈਂ ਆਹੀ ਡਰਿੱਲ ਔਡਰ ਕਰਤੀ। ਪਹਿਲਾਂ ਮੈਨੂੰ ਖੋਲ੍ਹਣ ਲੱਗਾ ਸੀ, ਮੈਂ ਕਿਹਾ ਖੋਲ੍ਹ ਕੇ ਗੇਅਰ ਬਾਕਸ ਕੱਢ ਲੈਂਦੇ ਟਾਈਮ ਨਾਲ ਹੀ, ਅਤੇ ਉਦੋਂ ਬਾਅਦ ਫਿਰ ਆਪਾਂ ਨਵੇਂ ਟਰੈਕਟਰ 'ਚ ਯੂਜ਼ ਕਰ ਲਾਂਗੇ। ਪਰ ਹੁਣ ਮੇਰਾ ਪਲਾਨ ਹੈ ਜਦੋਂ ਆਪਾਂ ਵੀਡੀਓ ਸ਼ੂਟ ਕਰਦੇ ਹੋਵਾਂਗੇ ਟਰੈਕਟਰ ਦੀ, ਉਦੋਂ ਹੀ ਇਸ ਡਰਿੱਲ 'ਚੋਂ ਗੇਅਰ ਬਾਕਸ ਕੱਢ ਕੇ ਵਿਖਾ ਦਾਂਗਾ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਵੇ ਵੀ ਆਪਾਂ ਗੇਅਰ ਬਾਕਸ ਕਿੱਥੋਂ ਲਿਆ, ਠੀਕ ਹੈ, ਕਿੱਥੋਂ ਮਿਲਦਾ ਹੈ, ਕਿਹੜਾ ਗੇਅਰ ਬਾਕਸ ਯੂਜ਼ ਕਰਨਾ। ਇਸ ਕਰਕੇ ਇੱਦਾਂ ਦਾ ਇੱਦਾਂ ਹੀ ਇੱਕ ਵਾਰੀ ਇਹਨੂੰ ਆਪਾਂ ਪਈ ਰਹਿੰਦਾਂਗੇ। ਠੀਕ ਹੈ ਵੀ, ਕੈਪ ਆਪਣਾ ਪ੍ਰਿੰਟ ਹੋ ਚੁੱਕਿਆ ਅਤੇ ਮੈਂ ਫਿੱਟ ਵੀ ਕਰਤੇ ਪੈਰੰਗ ਦੋਵਾਂ ਪਾਸੇ। ਠੀਕ ਹੈ, ਵੈਸੇ ਤਾਂ ਆਪਾਂ 4 ਕੈਪ ਪ੍ਰਿੰਟ ਕਰਨੇ ਸੀ, ਪਰ 2 ਨਾਲ ਹੀ ਸਰ ਗਿਆ ਆਪਣਾ, ਯਾਨੀ ਜ਼ਿਆਦਾ ਕੈਪ ਪ੍ਰਿੰਟ ਕਰਨ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਇੱਧਰਲੇ ਪਾਸੇ ਮੈਂ ਪਹਿਲਾਂ ਹੀ ਕੈਪ ਚੜਾਇਆ ਹੋਇਆ ਅਤੇ ਬੈਲਟ ਪੂਰੀ ਟਾਈਟ ਹੋ ਗਈ ਹੈ। ਠੀਕ ਹੈ, ਜੇ ਇੱਧਰ ਵੀ ਐਵੇਂ ਤਾਂ ਕੈਪ ਚੜਾ ਦਾਂਗੇ ਤਾਂ ਫਿਰ ਜ਼ਿਆਦਾ ਹੀ ਟਾਈਟ ਹੋ ਜੂਗੀ ਬੈਲਟ, ਅਤੇ ਫਿਰ ਸਹੀ ਚੱਲਣਾ ਨਹੀਂ ਇਹਨੇ। ਇਸ ਕਰਕੇ ਫਿਲਹਾਲ ਇੱਕ ਵਾਰੀ ਬੈਕ ਸਾਈਡ 'ਤੇ ਇੱਕ ਹੀ ਕੈਪ ਚੜਾਉਂਦੇ ਹਾਂ ਆਪਾਂ, ਅੱਗੇ ਆਉਣ ਵਾਲੇ ਟਾਈਮ 'ਚ ਫਿਰ ਥੋੜ੍ਹੀ ਢਿੱਲੀ ਹੋ ਜੂਗੀ, ਫਿਰ ਆਪਾਂ ਫਰੰਟ ਵਾਲੇ 'ਤੇ ਕੈਪ ਚੜਾ ਦਾਂਗੇ। ਠੀਕ ਹੈ, ਅਤੇ ਬਸ ਸੇਮ ਇੱਧਰ ਹੀ ਸਾਈਡ ਵੀ ਮੈਂ ਟਰੈਕ ਚੜਾ ਦੇਣਾ ਵਾਂ, ਉਸ ਤੋਂ ਬਾਅਦ ਬਾਹਰ ਜਾ ਕੇ ਟੈਸਟਿੰਗ ਕਰਦੇ ਹਾਂ। ਪਹਿਲਾਂ ਇੱਥੇ ਚਲਾ ਕੇ ਵੇਖਾਂਗੇ, ਉਸ ਤੋਂ ਬਾਅਦ ਫਿਰ ਵੇਖਾਂਗੇ ਜੇ ਬਾਹਰ ਖੜਨਾ ਹੋਇਆ ਤਾਂ ਬਾਹਰ ਜਾ ਕੇ ਵੀ ਆਪਾਂ ਟੈਸਟਿੰਗ ਕਰਾਂਗੇ। ਲਓ ਵੀ ਮਿੱਤਰੋ, ਸੀਨ ਕੁਛ ਇੱਦਾਂ ਕਿ ਆਹ ਕਵਰ ਪਾਉਣ ਤੋਂ ਬਾਅਦ ਮੈਂ ਟਰੈਕਟਰ ਚਲਾ ਕੇ ਵੇਖਿਆ ਸੀਗਾ ਅਤੇ ਥੋੜ੍ਹੀ ਦਿੱਕਤ ਆਉਣ ਦਈ ਹੈ ਟਰੈਕਟਰ 'ਚ, ਜਿਹੜਾ ਟਰੈਕ ਹੈ ਉਹ ਥੱਲੇ ਉਤਰਨ ਦਿਆ, ਵੇਖੋ, ਯਾਨੀ ਕਿ ਟਰੈਕ ਜਿਹੜਾ ਹੈ ਬਾਹਰ ਨੂੰ ਨਿਕਲਣ ਦਿਆ। ਜਦੋਂ ਟਰੈਕਟਰ ਜ਼ਿਆਦਾ ਚਲਾਈਦਾ ਜਾਂ ਜਦੋਂ ਲੋਡ ਲੈਂਦਾ ਨਾ, ਟਰੈਕ ਬਾਹਰ ਨੂੰ ਆਉਂਦਾ, ਪਹਿਲਾਂ ਨਹੀਂ ਸੀ ਹੁੰਦਾ, ਹੁਣ ਪਤਾ ਨਹੀਂ ਕੀ ਦਿੱਕਤ ਹੈ ਕਾਹਤੋਂ ਬਾਹਰ ਨੂੰ ਆਉਂਦਾ, ਅਤੇ ਹੋਰ ਤਾਂ ਇਹਦਾ ਕੋਈ ਸਲਿਊਸ਼ਨ ਹੈ ਨਹੀਂ ਗਾ ਮੇਰੇ ਕੋਲ। ਠੀਕ ਹੈ, ਇਸ ਕਰਕੇ ਆਹ ਜਿਹੜੇ ਕਵਰ ਨੇ ਹੁਣ ਮੈਂ ਦੁਬਾਰੇ ਡਿਜ਼ਾਇਨ ਕੀਤੇ ਨੇ, ਠੀਕ ਹੈ, ਤੁਹਾਨੂੰ ਮੈਂ ਵਿਖਾਉਂਦਾ ਡਿਜ਼ਾਇਨ, ਅਤੇ ਆ ਰਹੇ। ਠੀਕ ਹੈ, ਹੁਣ ਇਸ ਤਰੀਕੇ ਦੇ ਡਿਜ਼ਾਇਨ ਕੀਤੇ ਨੇ, ਇਹਦੇ ਨਾਲ ਬਾਉਂਡਰੀ ਲਾਤੀ ਮੈਂ ਸਾਈਡ 'ਤੇ ਇੱਦਾਂ ਦੀ, ਅਤੇ ਇਸ ਬਾਉਂਡਰੀ ਕਰਕੇ ਨਾ ਹੁਣ ਟਰੈਕ ਬਾਹਰ ਨੂੰ ਨਹੀਂ ਆਉਂਦਾ। ਠੀਕ ਹੈ, ਯਾਨੀ ਕਿ ਟਰੈਕ ਅੰਦਰਲੀ ਸਾਈਡ ਹੀ ਰਹੂਗਾ, ਬਾਉਂਡਰੀ ਬਾਹਰ ਹੋਊਗੀ ਅਤੇ ਟਰੈਕ ਨਾ ਉਹਦੇ ਉੱਤੇ ਚੜੂਗਾ ਅਤੇ ਨਾ ਬਾਹਰ ਨੂੰ ਆਊਗਾ। ਠੀਕ ਹੈ, ਮੌਕੇ 'ਤੇ ਇਹ ਸਲਿਊਸ਼ਨ ਕੀਤਾ ਮੈਂ ਹੁਣ ਇਹਦਾ, ਅਤੇ ਪ੍ਰਿੰਟਰ ਮੈਂ ਦੁਬਾਰੇ ਲਾਤਾ ਪ੍ਰਿੰਟ ਕਰਨਾ ਇਹਨੂੰ ਹੀ, ਕਵਰ ਨੂੰ ਹੀ, ਅਤੇ ਇਹਦੇ ਥੋੜ੍ਹਾ ਟਾਈਮ ਵੱਧ ਲੱਗੂਗਾ ਕਿਉਂਕਿ ਇਹਦੇ ਥੱਲੇ ਬਾਉਂਡਰੀ ਵੀ ਐਡ ਹੋ ਗਈ ਹੈ। ਲਓ ਵੀ ਮਿੱਤਰੋ, ਟਾਈਮ ਮੌਕੇ 'ਤੇ 10 ਵੱਜ ਗਿਆ ਅਤੇ ਫਿਲਹਾਲ ਨਾ ਇੱਕ ਸਾਈਡ ਦਾ ਮੈਂ ਕਵਰ ਪ੍ਰਿੰਟ ਕੀਤਾ ਇੱਕ ਹੀ, ਮੈਂ ਕਿਹਾ ਇੱਕ ਪ੍ਰਿੰਟ ਕਰਕੇ ਵੇਹਨੇ ਹਾਂ, ਜੇ ਸਹੀ ਵਰਕ ਕਰਦਾ ਫਿਰ ਹੀ ਸਾਰੇ ਪ੍ਰਿੰਟ ਕਰਾਂਗੇ, ਅਤੇ ਵੇਖੋ ਵੇਖਣ 'ਚ ਇੱਦਾਂ ਦਾ ਲੱਗਦਾ। ਅਤੇ ਮੈਂ ਚਲਾ ਕੇ ਵੀ ਵੇਖਣ ਦਿਆ ਸੀਗਾ, ਇਸ ਤੋਂ ਮੈਨੂੰ ਲੱਗਦਾ ਬਿਲਕੁਲ ਸਹੀ ਹੈ, ਵਰਕ ਬਿਲਕੁਲ ਸਹੀ ਕਰਦਾ ਪਿਆ, ਇਹਨੂੰ ਜ਼ਿਆਦਾ ਨਹੀਂ ਚਲਾਉਂਦੇ ਕਿਉਂਕਿ ਥੱਲੇ ਸਾਰੇ ਸੁੱਤੇ ਹੋਏ ਨੇ ਅਤੇ ਐਵੇਂ ਉੱਠ ਪੈਣਗੇ ਕੀ ਫਾਇਦਾ, ਅਤੇ ਠੀਕ ਹੈ, ਵਧੀਆ ਵਰਕ ਕਰਦਾ ਪਿਆ। ਦੂਜੇ ਵੀ ਜਿਹੜੇ 3 ਰਹਿ ਗਏ ਨੇ ਕਵਰ, ਉਹ ਵੀ ਮੈਂ ਪ੍ਰਿੰਟ ਕਰ ਲੈਣਾ ਵਾਂ, ਅਤੇ ਰਾਤ ਪ੍ਰਿੰਟ ਹੋ ਜਾਣਗੇ ਅਤੇ ਸਵੇਰੇ ਆਪਾਂ ਫਿੱਟ ਕਰ ਦਾਂਗੇ। ਠੀਕ ਹੈ, ਇੱਥੇ ਮੈਂ 3 ਇਕੱਠੇ ਪ੍ਰਿੰਟ ਕਰਨੇ ਲਾਤੇ ਆ, ਵੇਖੋ ਪ੍ਰਿੰਟਰ ਚੱਲ ਪਿਆ। ਅਤੇ ਬਸ ਅੱਜ ਦਾ ਵਲੋਗ ਆਪਣਾ ਇੱਥੋਂ ਤੱਕ ਹੀ ਸੀਗਾ, ਵਲੋਗ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ, ਅਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਨੇ ਸਬਸਕ੍ਰਾਈਬ ਕਰ ਲਿਓ, ਮਿਲਦੇ ਹਾਂ ਸਵੇਰੇ ਨਵੇਂ ਵਲੋਗ 'ਚ, ਅਤੇ ਸਵੇਰੇ ਇਹਨੇ ਟਰੈਕ ਬਿਲਕੁਲ ਓਕੇ ਕਰ ਦਾਂਗੇ, ਅਤੇ ਸਵੇਰੇ ਨਾਲੇ ਡਿਫਰੈਂਸ਼ੀਅਲ 'ਤੇ ਕੰਮ ਕਰਦੇ ਹਾਂ। ਠੀਕ ਹੈ।